हेलो प्यारे बच्चों, सारे प्यार भरी सत श्रीकाल। जमात चौथी दे मेरे सारे विद्यार्थी जिहड़े इस वीडियो नाल जुड़े ने, उन्हां दा मैं तहे दिल तों स्वागत करदा हाँ। प्यारे बच्चों, जिवें तुसीं जाणदे हो कि असीं सिलेबस दे अनुसार सितंबर महीने दा सिलेबस खत्म करन तों बाद अक्तूबर महीने दे पाठ नूं पढ़न तों बाद असीं वर्कशीटां दी आरंभता कीती है। वर्कबुक्स दे उपर असीं काम करना शुरू कीता है। सारे विद्यार्थियों को पता है कि असी गणित विषय की वर्कबुक का पाठ एक अभ्यास एक वो कंप्लीट की दो भागों के उस तो बाद असी पंजाबी विषय की वर्कबुक के उत्ते वर्कशीट की, उस तो बाद बेटा असी अंग्रेजी की की और अज असी बेटा वातावरण सिक्ख्या दे जमात चौथी की पाठ एक दी वर्कशीट नंबर एक लैके हाजिर हुए हैं। सारे बच्चों ने अपने वर्कबुक्स कढ़ लैनिया ने और वर्कबुक्स उत्ते पाठ नंबर एक वातावरण सिक्ख्या जो कि तुहाडी वर्कबुक्स के अखीर जिते पेज स्टार्ट होणगे 174-175 नंबर पेज से, सो उस तो स्टार्ट होणगे। अगे पिछे भी हो सकते हैं, मैं तुहानूं आइडिया दस रहा हाँ कि बिल्कुल पिछले पासे लास्ट वातावरण सिक्ख्या के ही प्रश्न उत्तर जिहड़े ने वर्कशीटा ने वो तुसीं देख लैना। कॉपी पेन तुहाडे कोल होना चाहिए है। अगर किसी को वर्कबुक या वर्कशीट नहीं है बच्चे तो कोई गल नहीं, मैं लास्ट से तुहानू स्क्रीनशॉट दे देवांगा, एक करन वास्ते स्क्रीनशॉट कर लेना और उसकी अभ्यास बाद भी तुसी कर सकते हो। सो मेरे नाल नाल हुण तुसी उत्तर देने ने क्योंकि पाठ तुसी पहला पढ़ चुके हो। अभ्यास दोहराई का ही वेला है, इस वास्ते वर्कबुक ते वर्कशीट हुंदियां ने। सो बच्चे जिन्होंने पहला पाठ नहीं पढ़िया, मेरी सारे नूं बेनती है, माता पिता ते तुहाडे वड्डे भैण भरा जिहड़े ने, कृपा करके पाठ नंबर एक चंगी तरह बच्चों नूं पढ़ाओ जां तुसी आप पढ़ो, अभ्यास करो, फिर उस तो बाद जिहड़ा है तुसीं वर्कशीट ते काम करना शुरू करो, बहुत आसानी होएगी। मेरे बहुत इस्तकारयोग अध्यापक साथी जिहड़े इस वीडियो नाल जुड़े ने, उन्हां दा तहे दिल तों धन्नवाद ते स्वागत करदा हाँ। मेरी प्यार भरी सारिआं नूं सति श्री अकाल। कृपा करके बेनती नूं स्वीकार करिओ क्योंकि इस वीडियो दा मकसद बच्चों तक पहुँचना है। सो तुसीं बड़ी मेहनत कर रहे हो, मेरी हर गल नूं तुसीं प्रवान करदे हो, तो कृपा करके इस वीडियो नूं वी शेयर जरूर करिओ ताकि हर बच्चे तक जिहड़ा है ये माध्यम बन सके उन्होंने वर्कबुक वर्कशीट से कराने का। ठीक है जी, सो बहुत बहुत मेहरबानी। सो चलो जल्दी नाल आप वर्कबुक नंबर एक वर्कशीट नंबर एक पाठ है साडा बेटी आई खुशी लियाई उहदी अभ्यास की आरंभता करते हैं। सब तो पहला प्रश्न ले लें बेटा, हेठ लिखियां विचों ठीक उत्तर ते असी जिहड़ा है वो टिक का निशान लाना है। ठीक है बच्चे, सांझे परिवार दे बहुत डैश हन, इत्थे की आएगा, इत्थे आपां भरना है। सांझे परिवार दे की हुंदे आ, झमेले हुंदे आ, लड़ाई झगड़े हुंदे आ, हानियां हुंदियां कि लाभ हुंदे आ। सो बेटा जदों असीं इकट्ठे रहिंदे आ तां उस दे लाभ भी लाभ हुंदे ने, इकट्ठे रहिण नाल खाणा इक जगह बनदा, खुशियां ते खेड़े सांझे हुंदे ने, दुख भी सांझे हो जाते हैं घट जाते हैं और इस दे नाल ही सलूक प्यार सत्कार जिहड़ा इतफाक बनया रहिंदा है। ठीक है, और खुशी जिहड़ी है वह दून सवाई हो जाती है, गम अद्धा हो जाता है। सो इस करके बच्चों सांझे परिवार के बहुत सारे लाभ हैं। ठीक है, सो चौथा साडा जिहड़ा आंसर बिल्कुल सही होएगा। ठीक है, प्रश्न नंबर दो, बजुर्गां दी डैश विच बच्चे विगड़दे नहीं हन। बजुर्गां दी डैश विच बच्चे विगड़दे नहीं हन, बजुर्गां दी केड़ी कादे विच, देखभाल विच, बेकदरी विच, लड़ाई विच कि अणगहली विच। सो बजुर्ग कदे भी अणगहली नहीं करन दिंदे, ना ही बजुर्ग जिहड़े है जिहड़ा उत्तर नंबर जी है लड़ाई वो कर देंगे ने क्योंकि सियाने होंगे ने, ना ही बेकदरी हो देंगे ने ना करते हैं। असी बेशक कभी कभी उन्हों की बेकदरी करते हैं जिहड़ी माड़ी गल है वो नहीं करनी चाहिए, सानू सारे नू सियाने ते सच्चे ढंग नाल उन्हां नाल डील करना चाहिए है, प्यार करना चाहिए है, सत्कार करना चाहिए है। सो प्यारे बच्चे उन्हां दी देखभाल विच, ठीक है, उन्हां दी देखभाल विच बच्चे विगड़दे नहीं हन क्योंकि जदों बजुर्ग साडी देखभाल करते हैं तो वो साडा बहुत ही ख्याल रखते हैं कि चंगा है कि माड़ा है,
बजुर्ग सानू दसते ने समझाते हैं तो उस राह के उत्ते ही तोरते हैं। सो हुण प्रश्न नंबर 3 लै लें। रसोई विच प्रदूषण ना होवे इसलिए की करोगे बेटा? साड़ी रसोई है उहदे विच अगर धुआं होएगा प्रदूषण होएगा तो की होएगा? असी साडा दम घुटेगा, सानू बीमारी लगेगी जां असी जिहड़े बीमार हो जावांगे। सो इहदे वास्ते जरूरी है कि रसोई विच जिहड़ा है प्रदूषण जिहड़ा है वह बिल्कुल नहीं होना चाहिए। उहदे वास्ते की करांगे आओ उत्तर देखदे हां। लकड़ी नूं बालण वजों वरतना चाहिए है कि जिहड़ी लकड़ी है उहनूं बालण वजों वरतीए। धुआं बाहर कढ़न वाला पखा लगाउणा चाहिए है। पाथियां वाली गीठी चुल्हे वजों वरतनी चाहिए है कि कुछ नहीं करना चाहिए है? सो बेटा सारिया गल्लां ते गलत ने। पाथी वाली गीठी तो अजकल कोई भी नहीं वरतदा, हुण खत्म हो गया काम। गैस सिलेंडर आ गए ने, एल पी जी गैस सिलेंडर जिहड़े ने घरों घर आ गए ने, वख वख कंपनियां दे साडे कोल पहुँचते ने, इंडेन दा, भारती जां साडे कोल एच पी गैस एजेंसी है उसका पहुँचता है। सो इस करके बच्चे सानू हुण लकड़ी बालण की भी लोड़ नहीं पैंदी, इस करके उहदा उत्तर होएगा साडे कोल। धुआं बाहर कढ़न लई पखा लगाउणा चाहिए है ताकि अंदर प्रदूषण ना होवे। प्रश्न नंबर 4 है वो लै लैने बेटा, इसनों नोट कर लो मिट जाएगा। घर की सारी खरीदारी यानी कि कोई भी बाजार तो असीं चीज़ लैनी नूं खरीदारी कह दिंदे आ, घर की सारी खरीदारी किस दी मर्जी नाल होनी चाहिए है? बेटा घर दे विच आपां कोई सौदा लिआउणा, कोई चीज़ लिआउणी है, खरीद करनी है, बाज़ार जाना है, कपड़े लत्ते लिआउणे है, कोई भी वस्तु असीं लै के आउने आ तां किस दी मर्जी नाल होनी चाहिए है? सिर्फ पापा जी दी मर्जी नाल, सिर्फ मम्मी जी दी मर्जी नाल, सिर्फ दादा जी दी मर्जी नाल, जां सब दी सलाह नाल? हुण दसो बेटा की करना चाहिए है, फिर मैं तुहानूं विस्तार से दसदा। सोचो, बहुते बच्चे सोच रहे होणगे कि पापा जी दी मर्जी नाल ही आउणे चाहिए है क्योंकि पापा जी नूं सारा पता हुंदा है। बिल्कुल ठीक है, लेकिन बेटा हर एक दी अलग अलग डिमांड हुंदी है, हर अलग अलग लोड़ हुंदी है। हुण साडे दादा जी नूं पता है कि उसनां नूं कि चीज़ की लोड़ है जां कि चीज़ उन्हां वास्ते फिट है, लोड़ींदी है, योग है। मम्मी जी नूं अलग पता है कि मेरियां की जरूरतां हन, इस तरह बाकी भैन भरावां तुहाडे नूं पता है कि जरूरतां हन। उस नूं ध्यान च रखते हुए बेटा असीं जिहड़ा है सारिआं दी सलाह दे नाल ही खरीदारी करनी चाहीदी है। सो इहदा उत्तर आएगा सारिआं दी मर्जी नाल जां सारिआं दी सलाह नाल चलना चाहीदा है। अगे है बेटा साढ़े को प्रश्न नंबर 5। दीपू की मम्मी कोई नौकरी नहीं करते हैं, याद रखना बेटा क्वेश्चन लंबा है नाल ना याद रखी जाए। दीपू की मम्मी कोई नौकरी नहीं करते, दीपू की भूआ ने उसकी मम्मी नू वेले समय कपड़े सिलाई करन दी सलाह दिती। ठीक है, काम मम्मी उहदे नहीं करते सन, बिल्कुल फ्री सन। ਤਾਂ ਤੁਹਾਡੀ ਜਿਹੜੀ ਭੂਆ ਨੇ, ਮੰਨ ਲਓ ਤੁਹਾਨੂੰ ਤੁਹਾਡੀ ਮੰਮੀ ਨੂੰ ਸਲਾਹ ਦਿੰਦੇ ਨੇ, ਤੁਹਾਡੀ ਮੰਮੀ ਕੋਈ ਕੰਮ ਨਹੀਂ ਕਰਦੇ, ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਭਰਜਾਈ ਜੀ, ਭਾਬੀ ਜੀ, ਤੁਸੀਂ ਕੱਪੜੇ ਸਿਉਣ ਦਾ ਕੰਮ ਕਰ ਲਿਆ ਕਰੋ। ਅਤੇ ਕੀ ਉਹ ਕੀ ਕਹਿ ਰਹੇ ਨੇ? ਥੱਲੇ ਉੱਤਰ ਦੇਖਦੇ ਹਾਂ। ਇਹ ਸਲਾਹ ਨਹੀਂ ਮੰਨਣੀ ਚਾਹੀਦੀ, ਇਹ ਸਲਾਹ ਮੰਨ ਲੈਣੀ ਚਾਹੀਦੀ ਹੈ। ਆਨਾਕਾਨੀ ਕਰਨੀ ਚਾਹੀਦੀ ਹੈ, ਕਿਸੇ ਹੋਰ ਦੀ ਸਲਾਹ ਲੈਣ ਲਈ ਸਮਾਂ ਬਰਬਾਦ ਕਰਨਾ ਚਾਹੀਦਾ ਹੈ। ਸੋ ਇੱਕ ਤਾਂ ਗੱਲ ਬੇਟਾ ਕਿ ਸਾਨੂੰ ਸਮਾਂ ਸਾਡੇ ਕੋਲ ਹੈ, ਅਸੀਂ ਕੰਮ ਕੋਈ ਨਹੀਂ ਕਰ ਰਹੇ, ਮੰਨ ਲਓ ਮੰਮਾ ਕੰਮ ਕੋਈ ਨਹੀਂ ਕਰ ਰਹੇ। ਸੋ ਉਹਨਾਂ ਨੂੰ ਉਹਨਾਂ ਦੀ ਸਲਾਹ ਮੰਨ ਲੈਣੀ ਚਾਹੀਦੀ ਹੈ। ਠੀਕ ਹੈ, ਸੋ ਜਿਹੜਾ ਉੱਤਰ ਹੋਏਗਾ ਇਹ ਸਲਾਹ ਮੰਨ ਲੈਣੀ ਚਾਹੀਦੀ ਹੈ, ਆਪਾਂ ਪਾਠ 'ਚ ਵੀ ਪੜ੍ਹਿਆ ਸੀ, ਹੈ ਨਾ। ਅੱਗੇ ਹੈ ਬੇਟਾ ਕੁਸਚਨ ਨੰਬਰ 6, ਉਸ ਵੱਲ ਚੱਲਦੇ ਹਾਂ। ਪਰਿਵਾਰ ਦੇ ਖਰਚੇ ਲਈ ਪੈਸੇ ਕਮਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਸਿਰਫ ਪਾਪਾ ਦੀ ਹੁੰਦੀ ਹੈ, ਸਿਰਫ ਮੰਮੀ ਦੀ ਹੁੰਦੀ ਹੈ, ਸਰਕਾਰ ਦੀ ਹੁੰਦੀ ਹੈ? ਠੀਕ ਹੈ ਦੱਸੋ, ਜਾਂ ਸਾਰੇ ਬਾਲਗਾਂ ਨੂੰ ਆਪਣੀ ਸਮਰੱਥਾ ਅਨੁਸਾਰ ਪਰਿਵਾਰ ਲਈ ਕਮਾਉਣਾ ਚਾਹੀਦਾ ਹੈ? ਬਾਲਕ ਕਿਹੜੇ ਹੁੰਦੇ ਨੇ ਜਿਹੜੇ 18 ਸਾਲ ਤੋਂ ਉੱਪਰ ਹੋ ਜਾਂਦੇ ਨੇ ਬੇਟਾ? 18 ਸਾਲ ਦੇ ਪੂਰੇ ਹੋ ਜਾਂਦੇ ਨੇ ਜਾਂ 18 ਸਾਲ ਤੋਂ ਉੱਪਰ ਹੋ ਜਾਂਦੇ ਉਹ ਬਾਲਗ ਹੋ ਜਾਂਦੇ ਨੇ, ਆਪਣੇ ਕਮਾਉਣ ਯੋਗ ਹੋ ਜਾਂਦੇ ਨੇ। ਸੋ ਦੱਸੋ ਹੁਣ ਕਿਹਦੀ ਜ਼ਿੰਮੇਵਾਰੀ ਹੁੰਦੀ ਹੈ? ਪਾਪਾ ਦੀ ਹੀ ਇਕੱਲਿਆਂ ਦੀ ਜ਼ਿੰਮੇਵਾਰੀ ਨਹੀਂ ਹੈ ਜਾਂ ਮੰਮੀ ਦੀ ਜ਼ਿੰਮੇਵਾਰੀ ਨਹੀਂ ਹੈ, ਸਰਕਾਰ ਦੀ ਵੀ ਜ਼ਿੰਮੇਵਾਰੀ ਨਹੀਂ ਹੈ। ਇਸ ਲਈ ਕੀ ਕਰਨਾ ਚਾਹੀਦਾ ਹੈ ਕਿ ਸਾਨੂੰ
ਸਾਰਿਆਂ ਨੂੰ ਜਿੰਨੀ ਸਾਡੀ ਸਮਰੱਥਾ ਹੈ, ਜਿੰਨੇ ਅਸੀਂ ਯੋਗ ਹਾਂ, ਜੋ ਸਾਡੀ ਕਾਰਗੁਜ਼ਾਰੀ ਹੈ ਉਸ ਦੇ ਅਨੁਸਾਰ ਸਾਰਿਆਂ ਬਾਲਗਾਂ ਨੂੰ ਜਿਹੜਾ ਹੈ ਆਪਣੀ ਸਮਰੱਥਾ ਅਨੁਸਾਰ ਪਰਿਵਾਰ ਲਈ ਕਮਾਉਣਾ ਚਾਹੀਦਾ ਹੈ, ਕਿਉਂਕਿ ਆਪ ਬੱਚਿਆਂ ਸਾਰਿਆਂ ਨੂੰ ਪਤਾ ਹੀ ਹੈ ਕਿੰਨੀ ਮਹਿੰਗਾਈ ਹੈ, ਹਰ ਚੀਜ਼ ਕਿੰਨੀ ਮਹਿੰਗੀ ਹੈ, ਹਰ ਵਸਤੂ ਦਾ ਰੇਟ ਅਸਮਾਨ ਨੂੰ ਛੂਹ ਰਿਹਾ ਹੈ, ਬਹੁਤ ਜ਼ਿਆਦਾ ਹੈ। ਇਸ ਕਰਕੇ ਜਿੰਨੇ ਪਰਿਵਾਰ ਦੇ ਜੀਅ ਹੋਣ, ਅੱਜ ਕੱਲ੍ਹ ਕਹਿੰਦੇ ਨੇ, ਓਨੀ ਹੀ ਜ਼ਿਆਦਾ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਕਮਾਉਣਾ ਚਾਹੀਦਾ ਹੈ। ਸੋ ਅਸੀਂ ਸਾਰਿਆਂ ਨੂੰ ਆਪਣੀ ਸਮਰੱਥਾ ਦੇ ਅਨੁਸਾਰ ਜਿਹੜਾ ਹੈ ਮਿਹਨਤ ਕਰਕੇ ਕੰਮ ਕਰਨਾ ਚਾਹੀਦਾ ਹੈ। ਪ੍ਰਸ਼ਨ ਨੰਬਰ 7 ਹੈ ਬੇਟਾ, ਸਾਡੇ ਦੋਸਤ ਕਿਹੋ ਜਿਹੇ ਹੋਣੇ ਚਾਹੀਦੇ ਹਨ? ਦੱਸੋ ਬੇਟਾ, ਸਾਡੇ ਦੋਸਤ ਕਿਹੋ ਜਿਹੇ ਹੋਣ? ਲੜਾਈ ਝਗੜੇ ਵਾਲੇ ਹੋਣ, ਠੀਕ ਹੈ, ਜਾਂ ਉੱਚੀ ਜਾਤ ਵਾਲੇ ਹੋਣ, ਚੰਗੇ ਆਚਰਣ ਵਾਲੇ ਹੋਣ, ਪੈਸੇ ਵਾਲੇ ਹੋਣ, ਸਰੀਰਕ ਤੌਰ 'ਤੇ ਤਕੜੇ ਹੋਣ। ਸਭ ਤੋਂ ਅਖੀਰ ਤੋਂ ਸ਼ੁਰੂ ਕਰਦੇ ਹਾਂ ਬੇਟਾ, ਸਰੀਰਕ ਤੌਰ 'ਤੇ ਤਗੜਾ ਜਿਹੜਾ ਹੁੰਦਾ ਬੇਟਾ, ਉਹ ਜਿਹੜਾ ਹੈ ਉਹਦੇ ਨਾਲ ਤੁਸੀਂ ਦੋਸਤੀ ਕਰੋਗੇ, ਅਗਰ ਉਹ ਮੰਨ ਲਓ ਗੁੱਸੇ 'ਚ ਆ ਗਿਆ ਤੁਹਾਡਾ ਨੁਕਸਾਨ ਕਰ ਸਕਦਾ ਹੈ, ਠੀਕ ਹੈ। ਜਿਹੜਾ ਈੜੀ ਹੈ ਪੈਸੇ ਵਾਲੇ ਬੇਟਾ, ਪੈਸੇ ਵਾਲੇ ਨਾਲ ਦੋਸਤੀ ਕਰੋਗੇ ਤਾਂ ਤੁਹਾਡਾ ਵੀ ਖਰਚਾ ਕਰਵਾਏਗਾ, ਤੁਹਾਡੀਆਂ ਆਦਤਾਂ ਵਿਗਾੜੇਗਾ, ਇਸ ਕਰਕੇ ਜ਼ਿਆਦਾ ਪੈਸੇ ਵਾਲੇ ਨਾਲ ਦੋਸਤੀ ਨਹੀਂ ਕਰਨੀ ਚਾਹੀਦੀ। ਉੱਚੀ ਜਾਤ ਵਾਲੇ ਨਾਲ ਦੋਸਤੀ, ਉੱਚੀ ਜਾਤ ਵਾਲਾ ਅੱਜ ਕੱਲ੍ਹ ਬੇਟਾ ਕੋਈ ਨਹੀਂ ਅਤੇ ਨਾ ਹੀ ਕੋਈ ਨੀਵੀਂ ਜਾਤ ਵਾਲਾ ਹੈ, ਕਿਉਂਕਿ ਕੰਮ ਨੂੰ ਸਲਾਮ ਹੈ, ਕੰਮ ਦੀ ਸਮਰੱਥਾ ਅਨੁਸਾਰ ਹੀ ਉਸਨੂੰ ਯੋਗਤਾ ਦੇ ਆਧਾਰ 'ਤੇ ਮਾਣ ਸਤਿਕਾਰ ਮਿਲਦਾ ਹੈ। ਕਿਹੜਾ ਕੰਮ ਅਸੀਂ ਕਰ ਰਹੇ ਹਾਂ, ਕਿਸ ਤਰੀਕੇ ਨਾਲ ਕਰ ਰਹੇ ਹਾਂ, ਇਹ ਡਿਪੈਂਡ ਕਰਦਾ ਹੈ ਕਿ ਸਾਡਾ ਆਚਰਣ ਕਿਹੋ ਜਿਹਾ ਹੈ। ਸੋ ਇੱਕ ਚੰਗਾ ਆਚਰਣ, ਚੰਗਾ ਚਰਿੱਤਰ ਜਿਹੜਾ ਹੈ ਉਹੀ ਜਿਹੜਾ ਹੈ ਸਾਨੂੰ ਚੰਗੀਆਂ ਆਦਤਾਂ 'ਤੇ ਸਤਿਕਾਰ, ਮਾਣ, ਇੱਜ਼ਤ ਸਿਖਾਉਂਦਾ ਹੈ। ਸੋ ਹਮੇਸ਼ਾ ਸਾਨੂੰ ਜਿਹੜਾ ਹੈ ਚੰਗੇ ਆਚਰਣ ਵਾਲੇ ਹੀ ਦੋਸਤ ਜਿਹੜੇ ਉਹ ਚੁਣਨੇ ਚਾਹੀਦੇ ਨੇ, ਠੀਕ ਹੈ ਬੇਟਾ। ਅੱਗੇ ਹੈ ਪ੍ਰਸ਼ਨ ਨੰਬਰ 8, ਸੁਜਾਨ ਸਿੰਘ ਦੇ ਘਰ ਕੋਈ ਔਲਾਦ ਨਹੀਂ ਸੀ, ਸੁਜਾਨ ਸਿੰਘ ਦੇ ਘਰ ਕੋਈ ਔਲਾਦ ਨਹੀਂ ਸੀ, ਇਸ ਲਈ ਹੁਣ ਉਸਨੇ ਆਪਣੇ ਭਰਾ ਦੀ ਬੇਟੀ ਨੂੰ ਆਪਣੀ ਧੀ ਬਣਾ ਲਿਆ ਹੈ। ਕਿਸ ਤਰ੍ਹਾਂ ਧੀ ਬਣਾਇਆ ਜਾਂਦਾ ਬੇਟਾ? ਗੋਦ ਲੈ ਕੇ, ਉਧਾਰ ਲੈ ਕੇ, ਮੁੱਲ ਲੈ ਕੇ, ਚੁੱਕ ਕੇ। ਹੁਣ ਬੇਟਾ ਚੁੱਕ ਕੇ ਤਾਂ ਕੋਈ ਵੀ ਤੁਹਾਨੂੰ ਬੱਚਾ ਕਿਸੇ ਦਾ ਤੁਸੀਂ ਚੁੱਕ ਕੇ ਨਹੀਂ ਲਿਆ ਸਕਦੇ, ਹੈ ਨਾ, ਕਾਨੂੰਨੀ ਕਾਰਵਾਈ ਹੋ ਜਾਂਦੀ ਹੈ। ਗਲਤ ਹੁੰਦਾ ਹੈ ਕਿਸੇ ਦਾ ਬੱਚਾ ਚੁੱਕਣਾ, ਅਗਵਾ ਹੋ ਜਾਂਦਾ ਹੈ, ਹੈ ਨਾ, ਗਲਤ ਹੋ ਜਾਂਦਾ ਹੈ, ਕਾਨੂੰਨ ਦੇ ਬਿਲਕੁਲ ਉਲਟ ਹੋ ਜਾਂਦਾ। ਸੋ ਮੁੱਲ ਲੈ ਕੇ ਕਦੇ ਵੀ ਬੇਟਾ ਸਾਡੇ ਭਾਰਤ ਵਿੱਚ ਖਾਸ ਕਰਕੇ ਬੱਚੇ ਨੂੰ ਮੁੱਲ ਲੈਣਾ ਗੁਨਾਹ ਹੈ, ਕਾਨੂੰਨ ਦੇ ਅਨੁਸਾਰ ਗਲਤ ਹੈ, ਸਜ਼ਾ ਹੁੰਦੀ ਹੈ। ਉਧਾਰ ਲੈ ਕੇ ਬੇਟਾ, ਇਨਸਾਨਾਂ ਨੂੰ ਉਧਾਰ ਨਹੀਂ ਲਿਆ ਜਾ ਸਕਦਾ ਕਿਉਂਕਿ ਇਹ ਵਸਤੂ ਨਹੀਂ ਹੈ, ਇਸ ਕਰਕੇ ਇੱਕੋ ਇੱਕ ਇਹਦਾ ਉੱਤਰ ਹੈ ਗੋਦ ਲੈ ਕੇ, ਅਤੇ ਕਹਿੰਦੇ ਵੀ ਇਸਨੂੰ ਗੋਦ ਲੈ ਕੇ ਹੀ ਹੈ। ਗੋਦ ਲੈ ਕੇ ਮੀਨਸ ਕਿ ਉਸਨੂੰ ਅਪਣਾ ਲੈਣਾ, ਅਪਣਾਉਣ ਨੂੰ ਆਪਾਂ ਗੋਦ ਲੈਣਾ ਕਹਿੰਦੇ ਹਾਂ ਕਿ ਉਹ ਬੱਚੇ ਨੂੰ ਅਪਣਾ ਲੈਣਾ। ਸੋ ਇਹ ਹੈ ਸਹੀ ਉੱਤਰ, ਠੀਕ ਹੈ। ਅੱਗੇ ਹੈ ਬੇਟਾ ਪ੍ਰਸ਼ਨ ਨੰਬਰ 9, ਇੱਕ ਬੇ ਔਲਾਦ ਜੋੜੇ ਨੇ ਅਨਾਥ ਆਸ਼ਰਮ ਵਿੱਚੋਂ, ਅਨਾਥ ਆਸ਼ਰਮ ਹੁੰਦਾ ਬੇਟਾ ਜਿੱਥੇ ਉਹ ਬੱਚੇ, ਅਨਾਥ ਆਸ਼ਰਮ ਉਹ ਬੱਚੇ ਰਹਿੰਦੇ ਨੇ ਜਿਹੜੇ ਬੱਚਿਆਂ ਦੇ ਮਾਂ ਬਾਪ ਨਹੀਂ ਹੁੰਦੇ, ਇੱਕ ਲੜਕੀ ਨੂੰ ਗੋਦ ਲਿਆ ਹੈ, ਇੱਕ ਬੇ ਔਲਾਦ ਜੋੜੇ ਨੇ ਅਨਾਥ ਆਸ਼ਰਮ 'ਚੋਂ ਇੱਕ ਲੜਕੀ ਨੂੰ ਗੋਦ ਲਿਆ ਹੈ, ਹੁਣ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕੀ ਕਰਨਾ ਚਾਹੀਦਾ ਹੈ? ਉਹਨਾਂ ਨਾਲ ਨਾਰਾਜ਼ ਹੋ ਜਾਣਾ ਚਾਹੀਦਾ ਹੈ, ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਉਹਨਾਂ ਨਾਲ ਲੜਨਾ ਚਾਹੀਦਾ ਹੈ, ਜਾਂ ਉਹਨਾਂ ਨਾਲ ਬੋਲਣਾ ਬੰਦ ਕਰ ਦੇਣਾ ਚਾਹੀਦਾ ਹੈ? ਸੋ ਬੇਟਾ ਆਪਾਂ ਸੀਰੀਅਲ ਵਾਈਜ਼ ਕਰਾਂਗੇ, ਹੌਲੀ ਹੌਲੀ ਇਸ ਨੂੰ ਸਮਝਾਂਗੇ। ਅਨਾਥ ਆਸ਼ਰਮ ਬੇਟਾ ਉਹ ਚੀਜ਼ ਹੈ ਜਿੱਥੇ ਬੱਚੇ ਦਾਖਲ ਹੁੰਦੇ ਨੇ, ਉਹ ਬੱਚੇ ਜਿਨ੍ਹਾਂ ਦੇ ਮਾਂ ਬਾਪ ਜਾਂ ਤਾਂ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਮਰ ਜਾਂਦੇ ਨੇ, ਜਾਂ ਕਿਸੇ ਕਾਰਨ ਕਰਕੇ ਅਲੱਗ ਰਹਿ ਰਹੇ ਹੁੰਦੇ ਨੇ, ਉਹਨਾਂ ਨੂੰ ਅਪਣਾਉਂਦੇ ਨਹੀਂ, ਲੇਕਿਨ ਉਹਨਾਂ ਨੂੰ ਛੱਡ ਦਿੰਦੇ ਨੇ, ਜਾਂ ਕਿਸੇ ਕਾਰਨ ਮਾਂ ਬਾਪ ਜਿਹੜੇ ਹੈ ਉਹ ਬੱਚਿਆਂ ਨੂੰ ਛੱਡ ਦਿੰਦੇ ਨੇ, ਅਸਵੀਕਾਰ ਕਰਦੇ ਨੇ ਜਾਂ ਮਰ ਜਾਂਦੇ ਨੇ, ਉਹਨਾਂ ਨੂੰ ਫਿਰ ਅਨਾਥ ਆਸ਼ਰਮ ਦੇ ਵਿੱਚ ਜਿਹੜਾ ਹੈ ਉਹ ਜਾਣਾ ਪੈਂਦਾ ਹੈ। ਸੋ ਉੱਥੇ ਜਾ ਕੇ ਬੇਟਾ ਜਦੋਂ ਅਸੀਂ ਕੋਈ ਵੀ ਬੰਦਾ ਅਨਾਥ ਆਸ਼ਰਮ 'ਚ ਕੋਈ ਬੱਚਾ ਗੋਦ ਲੈਂਦਾ ਹੈ, ਕੋਈ ਬੱਚਾ ਅਡੋਪਟ ਕਰਦਾ ਹੈ, ਤਾਂ ਇਹ ਖੁਸ਼ੀ ਦੀ ਗੱਲ ਹੈ ਕਿਉਂਕਿ ਉਸਨੂੰ ਮਾਂ ਬਾਪ ਦੀ ਕਮੀ ਪੂਰੀ ਹੁੰਦੀ ਹੈ, ਉਸਨੂੰ ਭੈਣ ਭਰਾ ਰਿਸ਼ਤੇਦਾਰ ਮਿਲਦੇ ਨੇ, ਸੰਸਾਰ ਮਿਲਦਾ ਹੈ, ਪਰਿਵਾਰ ਮਿਲਦਾ ਹੈ। ਸੋ ਇਹਦਾ ਸਹੀ ਉੱਤਰ ਹੋਏਗਾ ਬੇਟਾ ਕਿ ਉਹਨਾਂ ਦੀ ਹਮੇਸ਼ਾ ਪ੍ਰਸ਼ੰਸਾ ਹੀ ਕਰਨੀ ਚਾਹੀਦੀ ਹੈ ਕਿਉਂਕਿ ਉਹਨਾਂ ਨੇ ਸਹੀ ਕੰਮ ਕੀਤਾ ਹੈ, ਇੱਕ ਬੱਚੇ ਨੂੰ ਅਪਣਾ ਕੇ ਬਿਲਕੁਲ ਸਹੀ ਕੰਮ ਕੀਤਾ ਹੈ, ਗਲਤ ਨਹੀਂ ਕੀਤਾ, ਇਸ ਕਰਕੇ ਉਹਨਾਂ ਨਾਲ ਲੜਨਾ ਨਹੀਂ ਚਾਹੀਦਾ, ਨਾਰਾਜ਼ ਨਹੀਂ ਹੋਣਾ ਚਾਹੀਦਾ, ਅਤੇ ਨਾ ਹੀ ਬੋਲਣਾ ਬੰਦ ਕਰਨਾ ਚਾਹੀਦਾ, ਸਗੋਂ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਉਹ ਕਰਨੀ ਚਾਹੀਦੀ ਹੈ, ਠੀਕ ਬੱਚੇ। ਅੱਗੇ ਹੈ ਪ੍ਰਸ਼ਨ ਨੰਬਰ 10, ਤੁਹਾਡੇ ਪਰਿਵਾਰ ਵਿੱਚ ਕੁੱਲ ਕਿੰਨੇ ਮੈਂਬਰ ਹਨ?
ਤੁਹਾਡੇ ਪਰਿਵਾਰ ਵਿੱਚ ਕੁੱਲ ਕਿੰਨੇ ਮੈਂਬਰ ਹਨ। ਸੋ ਦੱਸੋ ਬੇਟਾ ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ, ਗਿਣੋ। ਵੀਡੀਓ ਪੌਜ਼ ਕਰੋ ਅਤੇ ਆਪਣੇ ਪਰਿਵਾਰ ਦੇ ਮੈਂਬਰ ਗਿਣਨੇ ਸ਼ੁਰੂ ਕਰ ਦਿਉ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੇ ਪਰਿਵਾਰ ਦੇ ਵਿੱਚ 9 ਮੈਂਬਰ ਨੇ। ਤੁਸੀਂ ਆਪਣੇ ਪਰਿਵਾਰ 'ਚ ਗਿਣੋ ਕਿੰਨੇ ਮੈਂਬਰ ਨੇ, ਠੀਕ ਹੈ। ਔਰ ਇਹਦਾ ਉੱਤਰ ਜਿਹੜਾ ਹੈ ਉਹ ਦਿੱਤਾ ਗਿਆ ਹੈ 4 ਮੈਂਬਰ, 5 ਮੈਂਬਰ, 5 ਤੋਂ ਵੱਧ ਮੈਂਬਰ ਕਿ 4 ਤੋਂ ਘੱਟ ਮੈਂਬਰ। ਜੇ ਤਾਂ 5 ਤੋਂ ਵੱਧ ਹੈ ਮਤਲਬ 6 ਨੇ, 7 ਨੇ, 8 ਨੇ, 10 ਨੇ, ਫਿਰ ਇੱਥੇ ਟਿੱਕ ਲਗਾਓ। ਜੇ 4 ਤੋਂ ਘੱਟ ਨੇ ਤਾਂ ਤੁਸੀਂ ਜਿਹੜਾ ਹੈ ਇੱਥੇ ਟਿੱਕ ਲਗਾ ਸਕਦੇ ਹੋ। ਜੇ ਤੁਸੀਂ 5 ਮੈਂਬਰ ਹੀ ਨੇ ਤਾਂ 5 'ਤੇ ਟਿੱਕ ਲਗਾ ਸਕਦੇ ਹੋ। ਜਿਸ ਤਰ੍ਹਾਂ ਮੇਰੇ 5 ਤੋਂ ਵੱਧ ਨੇ, 9 ਨੇ, ਤਾਂ ਮੈਂ ਇੱਥੇ ਟਿੱਕ ਲਗਾਵਾਂਗਾ। ਹੁਣ ਤੁਸੀਂ ਸੋਚਣਾ ਕਿ ਤੁਸੀਂ ਕਿੱਥੇ ਟਿੱਕ ਲਗਾਉਣੀ ਹੈ, ਕਿੰਨੇ ਮੈਂਬਰ ਨੇ, ਠੀਕ ਹੈ। ਅੱਗੇ ਹੈ ਬੇਟਾ ਸਾਡੇ ਕੋਲ ਪ੍ਰਸ਼ਨ ਨੰਬਰ 11। ਅਮਰ ਸਿੰਘ ਦੇ ਸਿਰਫ ਇੱਕ ਬੇਟੀ ਹੈ। ਅਮਰ ਸਿੰਘ ਜਿਹੜਾ ਬੰਦਾ ਹੈ ਉਹਦੀ ਸਿਰਫ ਇੱਕੋ ਹੀ ਲੜਕੀ ਹੈ, ਠੀਕ ਹੈ। ਬੇਟੀ ਦੇ ਵਿਆਹ ਤੋਂ ਬਾਅਦ ਉਹਨਾਂ ਨੇ ਆਪਣੇ ਜਵਾਈ ਨੂੰ, ਮਤਲਬ ਬੇਟੀ ਦਾ ਜਿਹੜਾ ਘਰ ਵਾਲਾ ਹੈ ਉਹਨਾਂ ਦਾ ਜਵਾਈ ਲੱਗਾ, ਆਪਣੇ ਘਰ ਵਿੱਚ ਰੱਖ ਲਿਆ ਹੈ। ਮਤਲਬ ਕਿ ਬੇਟੀ ਦਾ ਵਿਆਹ ਕਰਨ ਤੋਂ ਬਾਅਦ ਬੇਟੀ ਅਤੇ ਉਸਦਾ ਘਰ ਵਾਲਾ ਉਹਨਾਂ ਕੋਲ ਹੀ ਰਹਿ ਰਹੇ ਆ, ਠੀਕ ਹੈ। ਹੁਣ ਉਹਨਾਂ ਦੇ ਪਰਿਵਾਰਾਂ ਦੀ ਮੈਂਬਰਾਂ ਦੀ ਜਿਹੜੀ ਗਿਣਤੀ ਹੈ ਉਹ ਦੱਸੋ, ਘਟੀ ਹੈ, ਵਧੀ ਹੈ, ਘੱਟ ਹੈ, ਵੱਧ ਹੈ, ਘਟੀ ਹੈ ਜਾਂ ਵਧੀ ਹੈ, ਕੋਈ ਫਰਕ ਨਹੀਂ ਪਵੇਗਾ ਕਿ ਦੁੱਗਣੀ ਹੋ ਜਾਏਗੀ, ਦੱਸੋ। ਇਹ ਹੈ ਬੇਟਾ ਗਿਣਤੀ ਵੱਧ ਜਾਏਗੀ, ਕਿਉਂਕਿ ਜਦੋਂ ਪਰਿਵਾਰ ਜਿਹੜਾ ਹੈ ਬੱਚੇ ਉਹ ਖੁਦ ਉੱਥੇ ਹੀ ਰਹਿ ਰਿਹਾ ਹੈ, ਕਿਉਂਕਿ ਬੇਟੀ ਹੈ, ਕਿਉਂਕਿ ਜਵਾਈ ਬੇਟੀ ਦਾ ਘਰ ਵਾਲਾ ਹੋਰ ਆ ਗਿਆ, ਤਾਂ ਪਰਿਵਾਰਾਂ ਦੀ ਗਿਣਤੀ ਵੱਧ ਗਈ। ਸੋ ਉੱਤਰ ਆਏਗਾ ਗਿਣਤੀ ਵੱਧ ਜਾਏਗੀ। ਅਖੀਰਲਾ ਪ੍ਰਸ਼ਨ ਹੈ ਇਸ ਪਾਠ ਦਾ, ਇਸ ਵਰਕਸ਼ੀਟ ਦਾ 12ਵਾਂ। ਤੁਸੀਂ ਕਿਹੋ ਜਿਹੇ ਗੁਣਾਂ ਵਾਲੇ ਵਿਦਿਆਰਥੀਆਂ ਨੂੰ ਆਪਣਾ ਦੋਸਤ ਬਣਾਉਣਾ ਪਸੰਦ ਕਰੋਗੇ, ਠੀਕ ਹੈ। ਤੁਸੀਂ ਇਹੋ ਜਿਹੇ ਕਿਹੋ ਜਿਹੇ ਗੁਣ ਦੇਖੋਗੇ ਕਿਸੇ ਵਿਦਿਆਰਥੀ ਵਿੱਚ ਕਿ ਤੁਸੀਂ ਉਸਨੂੰ ਆਪਣਾ ਦੋਸਤ ਬਣਾਉਣਾ ਲਾਈਕ ਕਰੋਗੇ, ਪਸੰਦ ਕਰੋਗੇ, ਚੁਣੋਗੇ। ਜੋ ਚੰਗੇ ਆਚਰਣ ਵਾਲਾ ਹੋਵੇ, ਜੋ ਅਧਿਆਪਕਾਂ ਦਾ ਕਹਿਣਾ ਮੰਨਦਾ ਹੋਵੇ, ਜੋ ਮਨ ਲਾ ਕੇ ਪੜ੍ਹਾਈ ਕਰਦਾ ਹੋਵੇ, ਜਿਸ ਵਿੱਚ ਉਪਰੋਕਤ ਸਾਰੇ ਗੁਣ ਹੋਣ, ਉਪਰਲੇ 3 ਗੁਣ ਹੀ ਹੋਣ। ਸੋ ਦੱਸੋ ਕਿਹੋ ਜਿਹਾ ਤੁਸੀਂ ਵਿਦਿਆਰਥੀ ਚੁਣੋਗੇ ਆਪਣਾ ਦੋਸਤ। ਸ਼ਾਬਾਸ਼, ਸੋਚੋ। ਸੋ ਇਸ ਦਾ ਉੱਤਰ ਹੈ ਬੇਟਾ ਕਿ ਉਹਦੇ ਵਿੱਚ ਜਿਹੜਾ ਹੈ ਕਿਹੜੀ ਕਿਹੜੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਉਹਦੇ ਵਿੱਚ ਚੰਗਾ ਆਚਰਣ ਹੋਣਾ ਚਾਹੀਦਾ, ਬਿਲਕੁਲ ਸਹੀ ਹੈ। ਅਧਿਆਪਕਾਂ ਦਾ ਕਹਿਣਾ ਵੀ ਮੰਨਦਾ ਹੋਣਾ ਚਾਹੀਦਾ, ਇਹ ਵੀ ਬਿਲਕੁਲ ਸਹੀ ਹੈ। ਮਨ ਲਾ ਕੇ ਪੜ੍ਹਦਾ ਵੀ ਹੋਣਾ ਚਾਹੀਦਾ, ਇਹ ਵੀ ਬਿਲਕੁਲ ਸਹੀ ਹੈ। ਸੋ ਇਹਦਾ ਉੱਤਰ ਕੀ ਆਏਗਾ? ਇਹਦਾ ਉੱਤਰ ਆਏਗਾ ਜਿਸ ਵਿੱਚ ਉਪਰੋਕਤ ਸਾਰੇ ਗੁਣ ਹੋਣ, ਸੱਸਾ ਉੱਤਰ ਆ ਜਾਏਗਾ ਇਹਦਾ, ਠੀਕ ਹੈ। ਮਤਲਬ ਸਾਰੇ ਗੁਣ ਹੀ ਉਹਦੇ ਵਿੱਚ ਹੋਣੇ ਚਾਹੀਦੇ ਨੇ। ਸੋ ਇਹ ਸੀ ਬੇਟਾ ਵਾਤਾਵਰਨ ਸਿੱਖਿਆ ਦੀ ਸ਼ੀਟ ਨੰਬਰ 1, ਕਲਾਸ 4। ਔਰ ਤੁਸੀਂ ਇਹ ਨੋਟ ਕੀਤਾ ਕਿ ਅਸੀਂ ਹਰ ਵਾਰ ਜਦੋਂ ਵੀ ਵਰਕਸ਼ੀਟ ਕਰਦੇ ਹਾਂ ਤਾਂ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਵਰਕਸ਼ੀਟ ਲੰਬੀ ਹੋਵੇ ਤਾਂ ਉਸ 'ਤੇ 2 ਭਾਗ ਕਰਦੇ ਹਾਂ, ਪਰ ਇਸ ਵਿੱਚ 12 ਪ੍ਰਸ਼ਨ ਨੇ ਇੱਕ ਪਾਠ ਵਿੱਚ ਪੂਰੇ ਹੋ ਗਏ। ਸਮਾਂ ਵੀ ਜ਼ਿਆਦਾ ਨਹੀਂ ਲੱਗਾ। ਸੋ ਆਈ ਹੋਪ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਈ ਹੋਵੇਗੀ। ਤੁਸੀਂ ਇਸਦਾ ਸਕਰੀਨਸ਼ੋਟ ਹੁਣ ਲੈਣਾ ਹੈ, ਜਿਸ ਤਰ੍ਹਾਂ ਮੈਂ ਵਾਅਦਾ ਕੀਤਾ ਸੀ। ਸਕਰੀਨਸ਼ੋਟ ਤੁਹਾਡੇ ਸਾਹਮਣੇ ਮੈਂ ਦੇ ਰਿਹਾ ਹਾਂ, ਪੇਜ ਨੂੰ ਛੋਟਾ ਕਰਾਂਗਾ। ਸੋ ਤੁਸੀਂ ਇਸਦਾ ਸਕਰੀਨਸ਼ੋਟ ਜਿਹੜਾ ਹੈ ਉਹ ਲੈ ਸਕਦੇ ਜੀ। ਇਹ ਬੇਟਾ 6 ਤੋਂ 12 ਪਹਿਲਾਂ ਦਾ ਸਕਰੀਨਸ਼ੋਟ ਲੈ ਲਓ। ਆਈ ਹੋਪ ਕਿ ਤੁਸੀਂ ਸਕਰੀਨਸ਼ੋਟ ਲੈ ਲਿਆ ਹੋਵੇਗਾ। ਹੁਣ ਹੈ ਉੱਪਰਲਾ ਪੇਜ, ਉਸਦਾ ਵੀ ਸਕਰੀਨਸ਼ੋਟ ਤੁਸੀਂ ਲੈ ਲਓ, ਪੇਜ ਨੰਬਰ 1, ਠੀਕ ਹੈ। ਓਕੇ, ਸੋ ਸਾਰਿਆਂ ਨੇ ਹੁਣ ਸਕਰੀਨਸ਼ੋਟ ਲੈ ਲਿਆ ਪੇਜ ਨੰਬਰ 1 ਅਤੇ 2। ਤੁਸੀਂ ਇਸ ਦੀ ਅਭਿਆਸ ਜਿਹੜੀ ਹੈ ਹੁਣ ਬੇਟੇ ਆਪਣੇ ਘਰ ਵੀ ਬੈਠ ਕੇ ਚੰਗੀ ਤਰ੍ਹਾਂ ਕਰ ਸਕਦੇ ਜੀ, ਕੋਈ ਪ੍ਰੋਬਲਮ ਨਹੀਂ ਆਏਗੀ, ਠੀਕ ਹੈ। ਪਾਠ ਨੰਬਰ 1 ਬੇਟੀ ਖੁਸ਼ ਲਈ ਔਰ ਕਿੱਟ ਆਪਾਂ ਕੰਪਲੀਟ ਕੀਤੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਮਾਪੇ ਸਾਹਿਬਾਨ, ਤੁਹਾਡੇ ਵੱਡੇ ਭੈਣ ਭਰਾ ਜਿਹੜੇ ਤੁਹਾਡੇ ਨਾਲ ਬਹਿ ਕੇ ਕੰਮ ਕਰਾ ਰਹੇ ਨੇ ਤੁਹਾਨੂੰ, ਅਤੇ ਸਤਿਕਾਰਯੋਗ ਅਧਿਆਪਕ ਸਾਥੀ। ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਬੱਚੇ ਤੱਕ ਇਸ ਦੀ ਪਹੁੰਚ ਹੋ ਜਾਵੇ, ਬੱਚਿਆਂ ਤੱਕ ਪਹੁੰਚ ਜਾਵੇ, ਬੱਚੇ ਕੰਮ ਕਰ ਸਕਣ, ਪੌਸ ਦੀ ਤਿਆਰੀ ਕਰ ਸਕਣ। ਸੋ ਬੱਚੇ ਘਰਾਂ 'ਚ ਰਹੋ, ਸੇਫ ਅਤੇ ਸੁਰੱਖਿਅਤ ਰਹੋ, ਹੱਥਾਂ ਨੂੰ ਧੋਂਦੇ ਰਹੋ, ਮਾਸਕ ਦੀ ਵਰਤੋਂ ਕਰੋ, ਔਰ ਆਪਣਾ ਬਚਾਅ ਕਰੋ ਅਤੇ ਦੂਸਰਿਆਂ ਦਾ ਵੀ ਬਚਾਅ ਕਰੋ, ਕਿਉਂਕਿ ਕਰੋਨਾ ਵਾਇਰਸ ਨਾਂ ਦੀ ਬਿਮਾਰੀ ਜਿਹੜਾ ਇਸ ਤੋਂ ਪਾਰ ਪਾਉਣ ਲਈ ਸਾਨੂੰ ਜਿਹੜਾ ਹੈ ਸੁਰੱਖਿਆ ਦੇ ਇਹ ਨਿਯਮ ਜ਼ਰੂਰ ਅਪਣਾਉਣੇ ਪੈਣਗੇ। ਸੋ ਸੈਨੇਟਾਈਜ਼ਰ ਦੀ ਵਰਤੋਂ ਕਰੋ ਅਤੇ ਘਰ ਦੇ ਵਿੱਚ ਹੀ ਸੁਰੱਖਿਅਤ ਅਤੇ ਸੇਫ ਰਹੋ, ਸਮਾਜਿਕ ਦੂਰੀ ਜਿਹੜੀ ਉਹ ਬਣਾ ਕੇ ਰੱਖੋ। ਸੋ ਬੱਚੇ, ਅਗਲੀ ਵੀਡੀਓ 'ਚ ਫਿਰ ਮੁਲਾਕਾਤ ਹੋਵੇਗੀ ਕਿਸੇ ਹੋਰ ਵਰਕਸ਼ੀਟ ਦੇ ਵਿੱਚ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।